ਵੀ ਕਿਸਮ ਦੇ ਖਾਣੇ ਖਾਣ ਤੋਂ ਬਾਅਦ ਬਹਿ ਕੇ ਤਬਸਰੇ ਕਰਨਗੇ, ਨਹੀਂ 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 ਇਸਲਾਮ ਤਲਵਾਰ ਸੇ ਨਹੀਂ ਫੈਲਾ। ਔਰ ਮੈਂ ਆਖਾਂ ਤੂੰ ਦੱਸ ਨਾ ਫਿਰ ਕਿਹਦੇ ਨਾਲ ਫੈਲਿਆ? ਜਿੱਥੇ ਰਸੂਲ ਅੱਲਾਹ ਦਾ ਮੁਬਾਰਕ ਅਖਲਾਕ ਸੀ ਨਾ, ਉੱਥੇ ਰਸੂਲ ਅੱਲਾਹ ਦੇ ਘਰ 12 ਤਲਵਾਰਾਂ ਲਟਕ ਰਹੀਆਂ ਸਨ। ਇਹਨਾਂ ਨੂੰ ਸਮਝ ਕਿਸੇ ਗੱਲ ਦੀ ਆਉਂਦੀ ਨਹੀਂ। ਮੈਦਾਨ ਉਹਦੇ 'ਚ ਹਜ਼ੂਰ ਐਂ ਚੁੱਕੀ ਤਲਵਾਰ, ਐਂ ਕਰਕੇ ਹਜ਼ੂਰ ਐਂ ਚੁੱਕੀ, ਐਂ ਹਜ਼ੂਰ ਤਲਵਾਰ ਚਾਹੀ। ਫਰਮਾਇਆ ਕੌਣ ਲਵੇਗਾ ਭਾਈ ਇਹ ਤਲਵਾਰ ਜਿਹੜਾ ਇਹਦਾ ਹੱਕ ਅਦਾ ਕਰੇ? ਹਜ਼ੂਰ ਤਲਵਾਰ ਚਾਹੀ, ਤਸਬੀ ਨਹੀਂ ਚਾਹੀ। ਹਾਂ ਮੈਨੂੰ ਦੱਸੇ ਕੋਈ ਕਿਸੇ ਸਾਹਬੀ ਨੂੰ ਹਜ਼ੂਰ ਨੇ ਫਰਮਾਇਆ ਹੋਵੇ ਬਈ ਤਸਬੀ ਲੈਣੀ ਕਿਸੇ? ਹਜ਼ੂਰ ਨੇ ਫਰਮਾਇਆ ਤਲਵਾਰ ਲੈਣੀ ਕਿਸੇ? ਮੈਦਾਨ ਬਦਰ ਚ ਵੀ ਹਜ਼ੂਰ ਨੇ ਜਦੋਂ ਹਜ਼ਰਤ ਉਕਾਸ਼ਾ ਦੀ ਤਲਵਾਰ ਟੁੱਟ ਗਈ ਨਾ, ਤੇ ਹਜ਼ੂਰ ਨੇ ਲੱਕੜੀ ਪਕੜਾਈ। ਸਾਹਬਾ ਕਹਿੰਦੇ ਨੇ ਹਜ਼ੂਰ ਦੇ ਹੱਥ ਚ ਲੱਕੜੀ ਆਈ, ਜਦੋਂ ਹਜ਼ਰਤ ਉਕਾਸ਼ਾ ਦੇ ਹੱਥ ਚ ਪਹੁੰਚੀ ਤੇ ਤਲਵਾਰ ਬਣ ਗਈ ਸੀ। ਤੇ ਹਜ਼ੂਰ ਨੇ ਖਾਲਿਦ ਬਿਨ ਵਲੀਦ ਨੂੰ ਕੀ ਫਰਮਾਇਆ? ਸੈਫੁਮ ਮਿਨ ਸੁਯੂਫਿਲਾਹ, ਫਰਮਾਇਆ ਅੱਲਾਹ ਦੀਆਂ ਤਲਵਾਰਾਂ ਵਿੱਚੋਂ ਇੱਕ ਤਲਵਾਰ ਏ। ਗੱਲਾਂ ਕਰਦੇ ਲੋਕ, ਜਾਓ ਨਾ ਮੋਦੀ ਨੂੰ ਸਮਝਾਓ ਫਿਰ ਅਖਲਾਕ ਨਾਲ ਕਿ ਯਾਰ ਕਸ਼ਮੀਰ 'ਚ ਚਲਾ ਜਾ ਯਾਰ, ਮੁਸਲਮਾਨਾਂ ਦੀ ਧੀਆਂ 'ਤੇ ਰੈਪ ਨਾ ਕਰੋ ਯਾਰ, ਚੁੱਕ ਕੇ ਨਾ ਲੈ ਜਾਓ, ਤੁਹਾਡੀ ਮਿਹਰਬਾਨੀ ਯਾਰ, ਕਰਫਿਊ ਉਠਾ ਲਓ। ਮੋਦੀ ਦਾ ਇੱਕੋ ਹੀ ਇਲਾਜ ਹੈ ਜਿਹੜਾ ਮਹਿਮੂਦ ਗਜ਼ਨਵੀ ਕੀਤਾ, ਉਹ ਤਲਵਾਰ ਹੈ ਮੁਹੰਮਦ ਅਰਬੀ ਦੀ। ਬਸ ਤੁਸੀਂ ਸਾਨੂੰ ਐਵੇਂ ਜਨਾਬ ਤੇ ਕੌਮ ਨੂੰ ਜਨਾਬ ਇਹੋ ਜਿਹੀਆਂ ਪੱਟੀਆਂ ਪੜਾ ਪੜਾ ਕੇ ਜਨਾਬ ਬੇੜਾ ਗਰਕ ਕਰਕੇ ਕੌਮ ਦਾ ਰੱਖ ਦਿੱਤਾ। ਇਸਲਾਮ ਅਮਨ ਦਾ ਦਰਸ ਦਿੱਤਾ, ਔਰ ਮੈਂ ਆਖਾਂ ਅਮਨ ਦਾ ਦਰਸ ਦਿੰਦਾ ਉਦੋਂ ਨਹੀਂ ਦਿੰਦਾ ਜਦੋਂ ਹਜ਼ਰਤ ਬਿਲਾਲ ਨੂੰ ਕੁੱਟਿਆ ਜਾ ਰਿਹਾ ਹੋਵੇ ਮੱਕੀ ਦੀ ਗਲੀਆਂ ਵਿੱਚ, ਜਦੋਂ ਸਿੱਦੀਕ ਅਕਬਰ ਨੂੰ ਵੀ ਮਾਰਿਆ ਜਾ ਰਿਹਾ ਹੋਵੇ, ਹਜ਼ੂਰ ਤੇ ਜੋ ਨਾਬੋਜਰੀਆਂ ਫੈਂਕੀਆਂ ਜਾ ਰਹੀਆਂ ਹੋਵਨ। ਹਜ਼ਰਤ ਹਬਾਬ ਦੇ ਜਿਸਮ ਵਿੱਚ ਐਡੇ ਐਡੇ ਸੁਰਾਖ ਸਨ, ਹਜ਼ਰਤ ਉਮਰ ਦੇ ਬਾਅਦ ਵਿੱਚ ਰੋਂਦੇ ਹੁੰਦੇ ਸਨ ਹਜ਼ਰਤ ਉਮਰ ਉਹਨਾਂ ਦੀ ਕੰਢ ਵੇਖ ਕੇ। ਇਸਲਾਮ ਉਸ ਵੇਲੇ ਅਮਨ ਦਾ ਦਰਸ ਨਹੀਂ ਦਿੰਦਾ, ਇਸਲਾਮ ਉਸ ਵੇਲੇ ਅਮਨ ਦਾ ਦਰਸ ਦਿੰਦਾ ਜਦੋਂ ਬਿਲਾਲ ਕਾਬੇ ਦੀ ਛੱਤ ਉੱਤੇ ਚੜ ਜਾਣ। ਉਸ ਦਿਨ ਫਿਰ ਹਜ਼ੂਰ ਫਰਮਾਇਆ ਬਈ ਜਿਹਨੇ ਦਰਵਾਜ਼ਾ ਬੰਦ ਕਰ ਲਿਆ ਅਸੀਂ ਉਹਨੂੰ ਵੀ ਮਾਫ਼ ਕਰ ਦਿਆਂਗੇ, ਜਿਹਨੇ ਹਥਿਆਰ ਸੁੱਟ ਦਿੱਤੇ ਫਤਿਹ ਮੱਕਾ ਵਾਲੇ ਦਿਨ, ਫਰਮਾਇਆ ਜਿਹਨੇ ਹਥਿਆਰ ਸੁੱਟ ਦਿੱਤੇ ਅਸੀਂ ਉਹਨੂੰ ਵੀ ਮਾਫ਼ ਕਰ ਦਿਆਂਗੇ, ਜਿਹਨੇ ਜਨਾਬ ਅਬੂ ਸੁਫੀਆਨ ਦੇ ਘਰ ਪਨਾਹ ਲੈ ਲਈ ਅਸੀਂ ਉਹਨੂੰ ਵੀ ਮਾਫ਼ ਕਰ ਦਿਆਂਗੇ, ਜਿਹੜਾ ਹਕੀਮ ਬਿਨ ਨਿਜ਼ਾਮ ਦੇ ਘਰ ਦਾਖਲ ਹੋਇਆ ਅਸੀਂ ਉਹਨੂੰ ਵੀ ਮਾਫ਼ ਕਰ ਦਿਆਂਗੇ, ਜਿਹੜਾ ਹਰਮ ਵਿੱਚ ਚਲਾ ਗਿਆ ਅਸੀਂ ਉਹਨੂੰ ਵੀ ਮਾਫ਼ ਕਰ ਦਿਆਂਗੇ। ਗੱਲ ਕਰਨ ਵਾਲੀ ਕਰੋ, ਹੁਣ ਪੂਰੇ ਆਲਮ ਇਸਲਾਮ ਲਿਤਾੜ ਦਿੱਤਾ ਕੁਫਰ ਨੇ, ਹੁਣ ਅਮਨ ਦੀਆਂ ਗੱਲਾਂ ਕਰਦੇ ਹੋ? ਹੁਣ ਤਾਂ ਤਲਵਾਰ ਹੀ ਤਲਵਾਰ ਹੈ, ਇਹ ਅੱਜ ਚੱਲੇ ਜਾਂ ਕੱਲ ਚੱਲੇ, ਤੇ ਅੱਜ ਹਜ਼ੂਰ ਦੇ ਦੀਨ ਨਾਲ ਕੰਮ ਕਰੋ। ਹਾਂ ਬਾਅਦ ਸ਼ਰਮਿੰਦਗੀਆਂ ਦਾ ਕੋਈ ਫਾਇਦਾ ਨਹੀਂ, ਮਰ ਤਾਂ ਬੰਦਾ ਇੰਝ ਵੀ ਜਾਣਾ, ਸਾਰੇ ਹਸਪਤਾਲ ਭਰੇ ਹੋਏ ਨੇ, ਇੰਝ ਨਹੀਂ ਬੰਦੇ ਮਰ ਜਾਂਦੇ। ਕਈਆਂ ਨੂੰ ਜਨਾਬ ਕਿਹੜੀਆਂ ਕਿਹੜੀਆਂ ਟੂਟੀਆਂ ਲੱਗੀਆਂ, ਕਈਆਂ ਦੇ ਜਿਸਮ ਕੱਪੇ ਜਾ ਰਿਹਾ, ਜਨਾਬ ਹੁਣ ਜਨਾਬ ਚੀਨੀ ਨਹੀਂ ਖਾਣੀ, ਹੁਣ ਇਹ ਨਹੀਂ ਖਾਣਾ, ਹੁਣ ਇਹ ਨਹੀਂ ਖਾਣਾ, ਹੁਣ ਇਹ ਨਹੀਂ ਖਾਣਾ। ਅੱਜ ਜਿਹਾਦ ਦਾ ਐਲਾਨ ਕਰਨ ਤੇ ਆਲਮ ਇਸਲਾਮ ਸਿੱਧਾ ਵੀ ਹੋ ਜਾਏ ਤੇ ਕੁਫਰ ਵੀ ਸਿੱਧੇ ਤੀਰ ਹੋ ਜਾਣ, ਟਰੰਪ ਹੋਰਾਂ ਦੀ ਵੀ ਹੋਸ਼ ਆ ਜਾਣ। ਨਹੀਂ ਬਾਈ ਨਹੀਂ, ਮਹਿਮੂਦ ਗਜ਼ਨਵੀ ਦੇ ਵਾਰਿਸ ਸੌਗ ਹੈ।